अचीवर पॉइंट प्रेजेंट रौनक कैंपस दी रिकॉर्ड 9 बैंड इंस्टीट्यूट नियर लाइटा वाला चौंक ओपोजिट PNB बैंक मुक्तसर रोड कोटकपुरा। अज असीं पहुंचे हाँ गुरु नानक देव मिशन सीनियर सैकेंडरी स्कूल पंज ग्रहियां कलां। साडी टीम ने स्कूल के बच्चों नाल विशेष गलबात की ते बच्चों तो प्लस टू तो बाद स्टडी बारे जानिया ते बच्चों ने इस मौके खूब रौनक लाईया। पेश है पंजाब प्लस दी टीम वालों एक रिपोर्ट। वेलकम यू टू अवर फस्ट एपीसोड ऑफ रौनक कैंपस दी। ये प्रोग्राम जिहड़ा कि नरोल सभ्याचार दे नाल जुड़िया होएगा और ये स्पोंसर ने अचीवर पॉइंट कोटकपुरा वाले। सर किस तरह तुहाडे मन च आया कि असी एक ऐसा पंजाबी सभ्याचार नू अगे लैके जाइए जिहदे नाल आ जिहड़ा एरिया हैगा चाहे वह कोटकपुरे का एरिया पंज ग्राईं दा फरीदकोट का एरिया कि उत्थों दे जिहड़े बच्चे हैगे आ वो अपना टैलेंट जिहड़ा हैगा बार सकन और खुशियां जिहड़ियां हैगियां डिस्ट्रीब्यूट कर सकन अपने आप दे विच की कहना चाहोगे। मैं 2009 तो लैके एजुकेशन लाइन दे विच असीं जुड़े हुए हाँ ते जिहड़ी असीं सर्विस है आयल्स कंप्यूटर एजुकेशन ते होर स्ट्रीम्स दे विच काफ़ी वधिया असीं सर्विस दे रहे हाँ ते साडा इक एम सीगा कि बच्चियां नूं किसे तरीके नाल इक कल्चर नाल भी अटैच कीता जावे ते एक उन्हां नूं इंग्लिश दी जिहड़ी इंपोर्टेंस है वह भी दसी जावे कि दोनों चीज़ां नूं वह पैरलल लाइफ च किवें लैके चलणगे एक कैरियर नूं ते एक आपदे कल्चर नूं किवें बचा के रखना है उन्दे लई असीं एक सोचिया कि एक इस तरह का प्रोग्राम बनाया जाए जिंदे विच बच्चियां नूं आपदे कल्चर बारे पता लगे ते एक कैरियर लई उन्हां दी इंग्लिश दी की इंपोर्टेंस हैगी है वह उन्हां नूं सारी गाइडेंस मिली जाए। और इसे अंतर्गत अज असीं पहुंचे गुरु नानक स्कूल दे विच जिहड़ा कि विद्या दा दानी स्कूल है पिछले लंबे समय तो सेवा कर रहा हैगा। आओ मिलदे आ इत्थों दे स्कूल दे बच्चों दे नाल। इह विद्यार्थियों नूं अचीवर पॉइंट सेंटर वालों एक सत श्री अकाल गुड मॉर्निंग सारिआं नूं। असीं अज तुहाडे स्कूल पहुंचे इक तुहानूं अवेयरनैस लैक्चर देण बारे कि प्लस टू प्लस वन तो बाद एक साड़ी एवें दी क्रिटिकल स्टेज हुंदी है जिथे सानू एक जस्ट लाइक असी एक चौंक च खड़े हाँ सानू ये नहीं पता लगता कि साड़े लिए किहड़ा कैरियर बैटर रहेगा क्योंकि प्लस टू तो बाद काफ़ी स्ट्रीम्स बनदियां हैं इंजीनियरिंग लाइन बनती है BSc नॉन मैडिकल है मैडिकल है एग्रीकल्चर लाइन है तुसी हुण एक इंटरनेशनल एजुकेशन भी लै सकते हो। इन्हां लई असीं एक थोड़ा जिहा अवेयरनैस एक लैक्चर तुहाडे नाल जिहड़ा है एक देन आए हाँ ते कुछ तुहाडे नाल गल्लां इंग्लिश नाल रिलेटिड शेयर करांगे। फस्ट ऑफ ऑल ये है कि एक इंग्लिश जिहड़ी हैगी है वह कोई भी तुसी चाहे इत्थे इंजीनियरिंग लाइन च जांदे हो चाहे बाहर स्टडी करदे हो उहदी बहुत ज़्यादा इंपोर्टेंस हैगी है तो असीं दोनों चीज़ां नूं पैरलर किवें रखांगे। मैं 2 साल सिंगापुर दे विच जॉब कीती है मैं आपदे कल्चर नूं नहीं छड्डिया गा मैं उत्थे पग बांधदा सीगा एज़ इट आपदे कल्चर नूं भी फॉलो कीता ते जिहड़ी जॉब भी मैं पैरलर बड़े वधिया तरीके नाल कीती। तां एक चीज़ तुहानूं असीं रिकमेंड करदे हां कि इंग्लिश दी इंपोर्टेंस नूं भी असीं समझना है नाल नाल असीं आपदे कल्चर नूं भी मेनटेन करके रखना है। हुण किन्ने क बच्चे है तुहाडे चों हैंड रेज़ करन जिहड़े कि इत्थे इंडिया दे विच अगे फरदर स्टडी करना चाहुंदे है वो पहले हैंड रेज़ कर लैन। हाँ जी हाँ जी हुण वो स्टूडेंट हैंड रेज़ करन जिहड़े कैनेडा आस्ट्रेलिया न्यूजीलैंड यानी कि एक इंटरनेशनल एजुकेशन लेना चाहते हैं। हाँ जी जिहड़े स्टूडेंट्स इंटरनेशनल एजुकेशन लेना चाहते हैं उन्होंने थोड़ी जी असी अवेयरनैस देने हैं कि पहले किसी भी असी कंट्री दे विच इंटरनेशनल एजुकेशन लेनी है तो साडा जिहड़ा फस्ट स्टैप हुंदा है वो एक आयल्स का एग्जाम हुंदा है जिहड़ा सानू क्लीयर करना पैंदा है। जिन्ने भी प्लस टू स्टूडेंट्स हैगे है
ਉਹਨਾਂ ਨੂੰ ਅਗਰ ਕੈਨੇਡਾ ਦੇ ਵਿੱਚ ਉਹਨਾਂ ਨੇ ਸਟੱਡੀ ਵੀਜ਼ਾ ਲਗਵਾਉਣਾ ਤਾਂ 6 ਈਚ ਬੈਂਡ ਚਾਹੀਦੇ ਹੈ। ਆਇਲਸ ਦੇ ਅੰਦਰ 4 ਮੋਡਿਊਲ ਹੁੰਦੇ ਆ ਜਿਵੇਂ ਰੀਡਿੰਗ, ਰਾਈਟਿੰਗ, ਲਿਸਨਿੰਗ ਤੇ ਸਪੀਕਿੰਗ। ਮੈਕਸੀਮਮ ਜਿਹੜੇ ਬੈਂਡ ਹੁੰਦੇ ਆ ਉਹ 9 ਹੁੰਦੇ ਆ, ਉਹਨਾਂ ਦੇ ਵਿੱਚੋਂ ਅਸੀਂ ਮਿਨੀਮਮ ਜਿਹੜੇ ਹੈਗੇ ਆ ਹਰੇਕ ਮੋਡਿਊਲ ਦੇ ਵਿੱਚੋਂ 6 ਬੈਂਡ ਲੈਣੇ ਜਿਹੜੇ ਹੈਗੇ ਆ ਸਾਡੇ ਲਈ ਉਹ ਜ਼ਰੂਰੀ ਹੈ। ਆਸਟ੍ਰੇਲੀਆ ਲਈ ਓਵਰਆਲ 6, ਨੋਟ ਲੈਸ ਦੈਨ 5.5, ਨਿਊਜ਼ੀਲੈਂਡ ਲਈ ਵੀ। ਤਾਂ ਇਹਦੇ ਲਈ ਸਾਨੂੰ ਇੰਗਲਿਸ਼ ਦੇ ਵਿੱਚ ਪਰਫੈਕਟ ਹੋਣਾ ਪਏਗਾ। ਜਿਹੜੇ ਬੱਚੇ ਸਾਇੰਸ ਗਰੁੱਪ ਦੇ ਹੈਗੇ ਆ, ਜਿਹੜੇ ਮੈਡੀਕਲ ਗਰੁੱਪ ਦੇ ਹੈਗੇ ਆ, ਜੇ ਉਹਨਾਂ ਨੇ ਕੋਈ ਵੀ ਫਾਰਮੇਸੀ ਟੈਕਨੀਸ਼ੀਅਨ ਦਾ ਕੋਰਸ ਹੈਗਾ, ਨਰਸਿੰਗ ਦਾ ਕੋਰਸ ਹੈਗਾ, ਤਾਂ ਕੈਨੇਡਾ ਦੇ ਲਈ ਤੁਹਾਨੂੰ ਉਹਦੇ ਲਈ ਇੱਕ ਮੈਥ ਵੀ ਨਾਲ ਜ਼ਰੂਰੀ ਹੈ, ਜਿਸ ਚੀਜ਼ ਦੀ ਅਵੇਅਰਨੈਸ ਬੱਚਿਆਂ ਨੂੰ ਨਹੀਂ ਹੁੰਦੀ। ਹੁਣ ਕਾਫੀ ਬੱਚੇ ਹੋਣਗੇ ਜਿਹੜੇ +2 ਮੈਡੀਕਲ ਦੇ ਹੋਣਗੇ, ਉਹਨਾਂ ਨੇ ਨਾਲ ਮੈਥ ਨਹੀਂ ਰੱਖਿਆ ਹੋਏਗਾ ਕਿ ਅਸੀਂ ਕੱਲ੍ਹ ਨੂੰ ਨਰਸਿੰਗ ਕਰਨੀ ਹੈ, ਕੁਛ ਕਰਨਾ, ਉਹਨਾਂ ਨੂੰ ਅਵੇਅਰਨੈਸ ਨਹੀਂ ਹੋਏਗੀ ਇਸ ਗੱਲ ਦੀ। ਤਾਂ ਅੱਗੇ ਤੋਂ ਇਹ ਧਿਆਨ ਰੱਖੋ ਕਿ ਕਿਸੇ ਵੀ ਬੱਚੇ ਨੇ ਜੇ ਐਬਰੋਡ ਨਰਸਿੰਗ ਦਾ ਕੋਰਸ ਕਰਨਾ, ਫਾਰਮੇਸੀ ਟੈਕਨੀਸ਼ੀਅਨ ਦਾ ਕੋਰਸ ਕਰਨਾ, ਤਾਂ ਉਹਦੇ ਲਈ ਮੈਥ ਜ਼ਰੂਰੀ ਹੈ। ਜਿਹੜੇ ਬੱਚੇ ਹੁਣ +1 ਜਾਂ 10th ਦੇ ਵਿੱਚ ਹੈਗੇ ਆ ਉਹ ਪਲੈਨਿੰਗ ਕਰ ਸਕਦੇ ਹੈ, ਜਿਹੜੇ +2 ਦੇ ਵਿੱਚ ਹੈਗੇ ਆ ਉਹ ਐਡੀਸ਼ਨਲ ਪੇਪਰ ਦੀ ਆਪਦੀ ਪ੍ਰੈਪਰੇਸ਼ਨ ਕਰਕੇ, ਨਾਲ ਐਡੀਸ਼ਨਲ ਪੇਪਰ ਦੇ ਕੇ ਵੀ ਉਹ ਆਪਦੀ ਪ੍ਰੈਪਰੇਸ਼ਨ ਕਰ ਸਕਦੇ ਹੈ। ਤਾਂ ਜਿਹੜਾ ਨੈਕਸਟ ਹੈ ਆਇਲਸ ਦਾ, ਦੇਖੋ ਤੁਸੀਂ ਹਮੇਸ਼ਾ ਇੱਕ ਆਪਦਾ ਕੈਰੀਅਰ ਚੰਗੇ ਹੱਥਾਂ ਵਿੱਚ ਦੇਣਾ ਪਸੰਦ ਕਰੋਗੇ। ਜਿਵੇਂ ਤੁਸੀਂ ਇੱਥੇ ਜੁਆਇਨ ਕੀਤਾ ਇੱਕ ਚੰਗਾ ਸਕੂਲ ਕਿ ਤੁਹਾਨੂੰ ਉਹ ਸ਼ੇਪ ਕਰ ਰਿਹਾ ਕਿ ਤੁਹਾਡੇ ਕੈਰੀਅਰ ਲਈ ਤੁਸੀਂ ਅੱਗੇ ਵਧੀਆ ਵੱਧ ਸਕੋ, ਸੇਮ ਐਜ਼ ਇਟ ਅਸੀਂ ਇੱਕ ਪੋਜ਼ਿਟਿਵ ਸੋਚ ਲੈ ਕੇ ਆਏ ਹਾਂ। 2009 ਤੋਂ ਅਸੀਂ ਅਚੀਵਰ ਪੁਆਇੰਟ ਇੰਸਟੀਚਿਊਟ ਕੋਟਕਪੂਰਾ ਵਿੱਚ ਚਲਾ ਰਹੇ ਹਾਂ। ਅਸੀਂ ਇੱਕ ਰੂਮ ਤੋਂ ਸ਼ੁਰੂ ਕੀਤਾ ਸੀਗਾ, ਐਟ ਪ੍ਰੈਜੈਂਟ ਸਾਡੇ ਕੋਲ 400 ਸਟੂਡੈਂਟ ਦੀ ਸਟਰੈਂਥ ਹੈਗੀ ਹੈ। ਇੱਕ ਸਾਡੀ ਬ੍ਰਾਂਚ 5 ਗ੍ਰਾਈ ਵਿੱਚ ਹੈ, ਇੱਕ ਅਸੀਂ ਫਰੀਦਕੋਟ ਵਿੱਚ ਵੀ ਚਲਾ ਰਹੇ ਹਾਂ। ਹੁਣ ਅਸੀਂ ਤੁਹਾਨੂੰ ਇੱਕ ਬਰੋਸ਼ਰਸ ਦਿੱਤੇ ਹੈ ਜਿਨ੍ਹਾਂ ਦੇ ਵਿੱਚ ਤੁਸੀਂ ਦੇਖੋਗੇ ਰੀਸੈਂਟ ਬੱਚਿਆਂ ਦੇ ਰਿਜ਼ਲਟ ਹੈ, ਜਿਨ੍ਹਾਂ ਨੇ ਸਿੰਗਲ ਮੋਡਿਊਲ 'ਚੋਂ 9 ਬੈਂਡ ਵੀ ਲਏ ਹੋਏ ਹੈ, 8.5 ਮੈਕਸੀਮਮ 7.5 ਵਾਲੇ ਵੀ। ਨੀਅਰ ਅਬਾਊਟ ਅਸੀਂ 1000+ ਬੱਚਿਆਂ ਨੂੰ ਪੋਜ਼ਿਟਿਵ ਰਿਜ਼ਲਟ ਦੇ ਚੁੱਕੇ ਹਾਂ। ਅਤੇ ਤੁਸੀਂ ਇਸ ਰਿਲੇਟਿਡ ਕੋਈ ਵੀ ਤੁਹਾਡਾ ਕੁਐਸਚਨ ਹੋਵੇ ਕਿ ਅਸੀਂ ਬਾਹਰ ਕਿਵੇਂ ਜਾਵਾਂਗੇ, ਕੀ ਸਾਡੀ ਰਿਕੁਆਇਰਮੈਂਟ ਹੈ ਆਰਟਸ ਦੇ ਅਕੋਰਡਿੰਗ, ਤੁਸੀਂ 5 ਮਿੰਟ ਦੇ ਵਿੱਚ ਇਹ ਕੁਐਸਚਨ ਕਿਸੇ ਨੇ ਪੁੱਛਣੇ ਹੋਰ ਪੁੱਛ ਸਕਦੇ ਹੋ, ਫਿਰ ਅਸੀਂ ਆਪਦਾ ਇੱਕ ਕਲਚਰ ਐਕਟੀਵਿਟੀ ਦਾ ਪ੍ਰੋਗਰਾਮ ਸਟਾਰਟ ਕਰਾਂਗੇ। ਠੀਕ ਹੈ ਬੱਚੋ, ਤੁਸੀਂ ਇੰਸਟੀਚਿਊਟ ਵੀ ਵਿਜ਼ਿਟ ਕਰ ਸਕਦੇ ਹੋ ਜੇ ਤੁਹਾਡਾ ਕੋਈ ਕੁਐਸਚਨ ਹੋਏਗਾ, ਪਰਸਨਲ 1-on-1 ਵੀ ਤੁਸੀਂ ਕੌਂਸਲਿੰਗ ਲੈ ਸਕਦੇ ਹੋ। ਹਾਂਜੀ ਸਰ, ਇੱਕ ਐਸਾ ਸਕੂਲ ਜਿਹਦੇ ਵਿੱਚ 1000 ਤੋਂ ਜ਼ਿਆਦਾ ਬੱਚੇ ਜਿਹੜੇ ਹੈਗੇ ਉਹ ਫੋਰਨ ਜਾ ਚੁੱਕੇ ਨੇ, ਇਹ ਗੁਰੂ ਨਾਨਕ ਸਕੂਲ ਦੀ ਉਪਲਬਧੀ ਹੈ। ਅਬਾਊਟ 1500 ਦੇ ਕਰੀਬ ਜਿਹੜੇ ਸਟੂਡੈਂਟਸ ਨੇ ਇੱਥੋਂ ਦੇ ਪਹਿਲਾਂ ਹੀ ਬਾਹਰਲੇ ਮੁਲਕਾਂ ਦੇ ਵਿੱਚ ਸੈੱਟ ਹੋ ਚੁੱਕੇ ਨੇ। ਹੁਣ ਅਸੀਂ ਗੱਲ ਕਰਦੇ ਹਾਂ ਇੱਥੋਂ ਦੇ ਪ੍ਰਿੰਸੀਪਲ ਸਾਹਿਬ ਦੇ ਨਾਲ। ਮੈਂ ਪਿਛਲੇ 10 ਸਾਲਾਂ ਤੋਂ ਇਸ ਸਕੂਲ ਨਾਲ ਜੁੜਿਆ ਹੋਇਆ ਅਤੇ ਪਿਛਲੇ 10 ਸਾਲਾਂ ਤੋਂ ਤਕਰੀਬਨ 1500 ਦੇ ਕਰੀਬ ਸਾਡੇ ਕੋਲ ਇੱਥੇ ਬੱਚੇ ਪੜ੍ਹ ਕੇ ਬਾਹਰ ਸੈਟਲ ਹੋ ਚੁੱਕੇ ਆ, ਉਚੇਰੀ ਸਿੱਖਿਆ ਲੈ ਰਹੇ ਆ। ਸਾਡੇ ਕੋਲ ਸਾਰੇ ਸਟਰੀਮ ਚੱਲ ਰਹੇ ਆ, ਆਰਟਸ, ਕਮਰਸ ਐਂਡ ਮੈਡੀਕਲ, ਨੋਨ ਮੈਡੀਕਲ। ਬੱਚੇ ਇੱਥੋਂ ਸਿੱਖਿਆ ਲੈ ਕੇ ਉਚੇਰੀ ਸਿੱਖਿਆ ਪ੍ਰਾਪਤ ਕਰਨ ਲਈ ਕਰ ਰਹੇ ਆ ਅਤੇ ਆਪਦਾ ਭਵਿੱਖ ਬਣਾ ਰਹੇ ਆ ਅੱਗੇ ਜਾ ਕੇ। ਹੁਣ ਅਸੀਂ ਗੱਲ ਕਰ ਰਹੇ ਹਾਂ ਇੱਥੋਂ ਦੇ ਡਾਇਰੈਕਟਰ ਸਾਹਿਬ ਦੇ ਨਾਲ, ਜਿਨ੍ਹਾਂ ਨੇ ਇੱਕ ਸੁਪਨਾ ਲਿੱਤਾ ਸੀਗਾ ਕਿ ਮੈਂ ਵਿੱਦਿਆ ਦਾ ਦਾਨ ਦੇਣਾ, ਔਰ ਉਸੇ ਸੁਪਨੇ ਨੂੰ ਅੱਜ ਆਪਾਂ ਦੇਖ ਸਕਦੇ ਹਾਂ ਕਿ ਬਹੁਤ ਸਿੰਪਲਿਸਿਟੀ ਦੇ ਨਾਲ, ਸ਼ਹਿਰਾਂ ਦੇ ਬਰਾਬਰ ਲੇਕਿਨ ਫੀਸਾਂ ਬੜੀਆਂ ਘੱਟ, ਔਰ ਹਮੇਸ਼ਾ ਇੱਕ ਉਹ ਸੁਪਨਾ ਲੈ ਕੇ ਕਿ ਮੈਂ ਸੇਵਾ ਕਰਨੀ ਹੈ। ਅਸੀਂ ਗੱਲ ਕਰ ਰਹੇ ਹਾਂ ਇੱਥੋਂ ਦੇ ਡਾਇਰੈਕਟਰ ਸਾਹਿਬ ਦੇ ਨਾਲ। ਸਰ, ਤੁਹਾਡਾ ਬਹੁਤ ਸਵਾਗਤ ਹੈ ਸਾਡੇ ਸਪੈਸ਼ਲ ਸ਼ੋਅ ਦੇ ਵਿੱਚ। ਸਾਨੂੰ ਦੱਸੋ ਕਿ ਕਿਵੇਂ ਤੁਸੀਂ ਅੱਜ ਦਾ ਜਿਹੜਾ ਯੁੱਗ ਬਦਲਿਆ ਹੋਇਆ, ਕਮਰਸ਼ਲਾਈਜੇਸ਼ਨ ਹੋ ਚੁੱਕੀ ਹੈ, ਪੈਸਿਆਂ ਦੀ ਹਰ ਇੱਕ ਬੰਦਾ ਲੋੜ ਮਹਿਸੂਸ ਕਰਦਾ, ਪਰ ਤੁਸੀਂ ਆਪਣੇ ਫੀਸਾਂ ਨੂੰ ਨਾ ਵਧਾਉਂਦੇ ਹੋਏ ਬੱਚਿਆਂ ਦੇ ਕੈਲੀਬਰ ਨੂੰ ਹੀ ਉੱਪਰ ਚੱਕ ਰਹੇ ਹੋ, ਕੀ ਕਹਿਣਾ ਚਾਹੋ? 1980 ਤੋਂ ਅਸੀਂ ਇਹ ਸਕੂਲ ਸਟਾਰਟ ਕੀਤਾ ਸੀ ਅਤੇ ਉਦੋਂ ਤੋਂ ਹੀ ਸਾਡੇ ਮਨ ਦੇ ਵਿੱਚ ਇਹ ਖਾਹਿਸ਼ ਸੀਗੀ ਕਿ ਇਹ ਪੇਂਡੂ ਖੇਤਰ ਦੇ ਬੱਚੇ ਆ ਜਿਹੜੇ ਆ ਵੱਧ ਤੋਂ ਵੱਧ ਐਜੂਕੇਸ਼ਨ ਦੇ ਵਿੱਚ ਮੱਲਾਂ ਮਾਰਨ, ਅਤੇ ਇਸ ਸੁਪਨੇ ਦੇ ਵਿੱਚ ਅਸੀਂ ਕਾਫੀ ਕਾਮਯਾਬ ਹੋਏ ਹਾਂ। ਤਕਰੀਬਨ ਸਾਡੇ ਪਿੰਡ ਦੇ ਨੇੜੇ ਜਿੰਨੇ ਲਾਗੇ ਦੇ ਪਿੰਡ ਹੈ ਉਹਨਾਂ ਦੇ ਵਿੱਚੋਂ ਸਭ ਤੋਂ ਵੱਧ ਗਿਣਤੀ ਦੇ ਵਿੱਚ ਆ ਜਿਹੜੇ ਬੱਚੇ ਫੋਰਨ ਗੁਰੂ ਨਾਨਕ ਦੇਵ ਮਿਸ਼ਨ ਸੀਨੀਅਰ ਸੈਕੈਂਡਰੀ ਸਕੂਲ 5 ਗ੍ਰਾਈ ਕਲਾਂ ਦੇ ਵਿੱਚੋਂ ਪਹੁੰਚੇ ਆ। 1980 ਦੇ ਵਿੱਚ ਅਸੀਂ ਇਹ ਸਟਾਰਟ ਕੀਤਾ ਸੀ, ਉਦੋਂ ਤੋਂ ਲੈ ਕੇ ਦਿਨ ਦੁੱਗਣੀ ਰਾਤ ਚੌਗਣੀ ਇਹ ਸਕੂਲ ਉੱਨਤੀ ਕਰ ਰਿਹਾ ਹੈ ਅਤੇ ਬਹੁਤ ਹੀ ਬੱਚੇ ਆ ਜਿਹੜੇ ਉੱਥੋਂ ਬਾਹਰ ਪਹੁੰਚੇ ਹੋਏ ਆ ਉਹ ਸਮੇਂ ਸਮੇਂ 'ਤੇ ਸਾਡੇ ਨਾਲ ਰਾਬਤਾ ਕਾਇਮ ਕਰਦੇ ਆ, ਫੋਨ ਕਰਦੇ ਆ, ਸਾਡਾ ਧੰਨਵਾਦ ਕਰਦੇ ਆ ਵੀ ਤੁਹਾਡੀ ਬਦੌਲਤ ਅਸੀਂ ਪਿੰਡਾਂ ਦੇ ਵਿੱਚੋਂ ਉੱਠ ਕੇ ਅਤੇ ਅਸੀਂ ਬਾਹਰ ਪਹੁੰਚੇ ਹਾਂ। ਸਰ, ਇਹ ਜਿਹੜਾ ਇੱਕ
ਕੰਬੀਨੇਸ਼ਨ ਹੋਇਆ ਅਚੀਵਰ ਦਾ ਅਤੇ ਔਰ ਗੁਰੂ ਨਾਨਕ ਮਿਸ਼ਨ ਦਾ, ਕੀ ਲੱਗਦਾ ਵੀ ਇਹ ਵੀ ਰੰਗ ਲੈ ਕੇ ਆਊਗਾ ਕਿਉਂਕਿ ਇਹ ਵੀ ਕ੍ਰੀਏਟਿਵ ਇਨਸਾਨ ਨੇ, ਇਹਨਾਂ ਨੇ ਵੀ ਸੇਵਾ ਕੀਤੀ ਹੈ ਪਿਛਲੇ ਲੰਬੇ ਸਮੇਂ ਤੋਂ, ਇਹ ਸੇਵਾ ਕਰ ਰਿਹਾ ਤੁਹਾਡੇ ਸੇਵਾ ਦੇ ਜਿਹੜੇ ਦੋਨੇ ਹੱਥ ਮਿਲ ਕੇ ਇੱਕ ਨਈ ਕ੍ਰਾਂਤੀ ਆਏਗੀ ਬੱਚਿਆਂ ਦੇ ਲਈ, ਇੱਕ ਨਿਆ ਪਲੇਟਫਾਰਮ ਆ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਬਣੇਗਾ। ਇਹਨਾਂ ਨੇ ਜਿਹੜਾ ਅਚੀਵਰ ਪੁਆਇੰਟ ਹੈ, ਇਹਨਾਂ ਨੇ ਇੱਕ ਬ੍ਰਾਂਚ ਇਹਨਾਂ ਦੀ ਕੋਟਕਪੂਰੇ ਹੈ, ਜਦੋਂ ਇਹਨਾਂ ਨੇ ਦੇਖਿਆ ਵੀ ਇਹ ਪੰਜ ਗ੍ਰਾਈਂ ਦੇ ਵਿੱਚੋਂ ਬੱਚੇ ਬਹੁਤ ਹੀ ਪਲੱਸ ਟੂ ਦੇ ਵਿੱਚੋਂ ਬਾਹਰ ਜਾ ਰਹੇ ਆ, ਨਿਕਲ ਰਹੇ ਆ, ਅਤੇ ਇਹਨਾਂ ਨੇ ਸਾਡੇ ਪਿੰਡ ਦੇ ਵਿੱਚ ਇੱਕ ਬ੍ਰਾਂਚ ਖੋਲ੍ਹੀ ਆਈਲੈਟਸ ਵਾਸਤੇ, ਇੱਕ ਬ੍ਰਾਂਚ ਇਹਨਾਂ ਦੀ ਫਰੀਦਕੋਟ ਵੀ ਹੈ, ਬਹੁਤ ਹੀ ਵਧੀਆ ਇਹਨਾਂ ਕੋਲ ਗਿਣਤੀ ਹੈ, ਬੜੇ ਨੌ ਮਤਲਬ ਬੈਂਡ ਤੱਕ ਇਹਨਾਂ ਦੇ ਬੱਚੇ ਅਚੀਵ ਕਰਦੇ ਆ ਆਈਲੈਟਸ ਦੇ ਵਿੱਚੋਂ। ਕਰ ਲਿਆ ਤੁਸੀਂ ਆਓਗੇ ਤੁਸੀਂ ਪਿੱਟ ਪਿੱਛੇ ਬੋਲ ਜਿਹੜੇ ਬਣੇ ਨੇ ਦਲੇਰ ਸਿੱਧੇ ਮੱਥੇ ਟੱਕਰੋ ਸਵਾਦ ਆਵੇ ਫੇਰ ਬੰਨ ਕੇ ਤੂੰ ਟਾਈਮ ਕਾਕਾ ਕੱਲਾ ਕਦੇ ਮਿਲ ਆਪਣੇ ਘਰੇ ਤੇ ਹੁੰਦਾ ਕੁੱਤਾ ਵੀ ਆ ਸ਼ੇਰ ਠੀਕ ਹੈ ਜੀ ਤੁਸੀਂ ਫਿਰ ਘਰੇ ਕੀ ਹੋ ਘਰੇ ਆਪਾਂ ਹੀ ਬਸ ਲਾਡ ਲਿਆ ਘਰਦਿਆਂ ਦੀ ਠੀਕ ਆ ਪੂਰਾ ਨਰਵਸ ਥੋੜ੍ਹੀ ਹੋਣਾ ਵਧੀਆ ਤੁਸੀਂ ਟੀਵੀ 'ਤੇ ਆ ਰਹੇ ਹੋ ਨਾ ਟੀਵੀ 'ਤੇ ਠੀਕ ਆ ਹੋਰ ਕੋਈ ਗਾਣਾ ਸੁਣਾਓਗੇ ਰਿਮੀ ਠੀਕ ਹੈ ਜੀ ਕੀ ਸਾਨੂੰ ਕਰਕੇ ਦਿਖਾਓਗੇ ਅੱਜ ਤੁਸੀਂ ਅੱਜ ਮੈਂ ਤੁਹਾਨੂੰ ਇੱਕ ਸੌਂਗ ਸੁਣਾ ਕੇ ਦਿਖਾਵਾਂਗੀ ਠੀਕ ਹੈ ਜੀ ਸਿੰਗਿੰਗ ਇਜ਼ ਮਾਈ ਹੋਬੀ ਚਲ ਠੀਕ ਆ ਰਿਮੀ ਜੀ ਸਾਨੂੰ ਅੱਜ ਸੌਂਗ ਸੁਣਾਉਣਗੇ ਧੀਏ ਰਾਜਿਆਂ ਦੇ ਤੋਰੂ ਨਾ ਕੋਈ ਲੱਭ ਲਈ ਵਜ਼ੀਰ ਬਾਪੂ ਕਿਹਾ ਜ਼ਿੰਦਗੀ 'ਚ ਉੱਚਾ ਰੱਖੀ ਤੂੰ ਜ਼ਮੀਰ ਹੁੰਮਣ ਵਿੱਚ ਨਾ ਮੈਂ ਖੋਟ ਰੱਖਦੀ ਦਾਗ ਪੱਗ ਚਿੱਟੀ ਨੂੰ ਕਿਵੇਂ ਲੱਗ ਜੂ ਹੋ ਬਾਪੂ ਅੱਜ ਤੱਕ ਸੂਟ ਮਾੜਾ ਪਾਉਣ ਨਹੀਂ ਉਹ ਦਿੱਤਾ ਕਿਵੇਂ ਘਰ ਦਾ ਜਵਾਈ ਮਾੜਾ ਲੱਭ ਦੂ ਹੋ ਬਾਪੂ ਅੱਜ ਤੱਕ ਸੂਟ ਮਾੜਾ ਪਾਉਣ ਨਹੀਂ ਉਹ ਦਿੱਤਾ ਕਿਵੇਂ ਘਰ ਦਾ ਜਵਾਈ ਮਾੜਾ ਲੱਭ ਦੂ ਮੈਚਿੰਗ ਮੈਂ ਕਰ ਕਰ ਪਾਵਾਂ ਹਰ ਚੀਜ਼ ਵੇ ਟੁੱਟਣ ਨਾ ਦੇਵੇ ਜੱਟੀ ਸੂਟਾਂ ਦੀ ਕਰੀਜ਼ ਵੇ ਮੈਚਿੰਗ ਮੈਂ ਕਰ ਕਰ ਪਾਵਾਂ ਹਰ ਚੀਜ਼ ਵੇ ਟੁੱਟਣ ਨਾ ਦੇਵੇ ਜੱਟੀ ਸੂਟਾਂ ਦੀ ਕਰੀਜ਼ ਸੋਹਣਿਆ ਵੇ ਜੱਟੀ ਨੂੰ ਹਜ਼ਾਰ ਰਿਸ਼ਤੇ ਸ਼ਾਦੀ .com ਵਾਲੇ ਵਹਿਮ ਕੱਢ ਤੂੰ ਹੋ ਬਾਪੂ ਅੱਜ ਤੱਕ ਸੂਟ ਮਾੜਾ ਪਾਉਣ ਨਹੀਂ ਉਹ ਦਿੱਤਾ ਕਿਵੇਂ ਘਰ ਦਾ ਜਵਾਈ ਮਾੜਾ ਲੱਭ ਦੂ ਹੋ ਬਾਪੂ ਅੱਜ ਤੱਕ ਸੂਟ ਮਾੜਾ ਪਾਉਣ ਨਹੀਂ ਉਹ ਦਿੱਤਾ ਕਿਵੇਂ ਘਰ ਦਾ ਜਵਾਈ ਮਾੜਾ ਲੱਭ ਦੂ ਰੱਖਾਂ ਕਿਰਦਾਰ ਉੱਚਾ ਸੋਚ ਨਾਲੋਂ ਵੱਧ ਕੇ ਟੋਰਾਂ ਵਾਲੇ ਚਿੱਬ ਜੱਟੀ ਰੱਖਦੀ ਆ ਕੱਢ ਕੇ ਰੱਖਾਂ ਕਿਰਦਾਰ ਉੱਚਾ ਸੋਚ ਨਾਲੋਂ ਵੱਧ ਕੇ ਟੋਰਾਂ ਵਾਲੇ ਚਿੱਬ ਜੱਟੀ ਰੱਖਦੀ ਆ ਕੱਢ ਕੇ ਦੱਬ ਕਿਹੜਾ ਪੈਰਾਂ 'ਚ ਜ਼ਮੀਨ ਕੱਢ ਦੇਵਾਂ ਕਿਵੇਂ ਦਿਲ ਦੀ ਦਲੀਜ਼ ਕੋਈ ਲੰਘ ਜੂ ਹੋ ਬਾਪੂ ਅੱਜ ਤੱਕ ਸੂਟ ਮਾੜਾ ਪਾਉਣ ਨਹੀਂ ਉਹ ਦਿੱਤਾ ਕਿਵੇਂ ਘਰ ਦਾ ਜਵਾਈ ਮਾੜਾ ਲੱਭ ਦੂ ਹੋ ਬਾਪੂ ਅੱਜ ਤੱਕ ਸੂਟ ਮਾੜਾ ਪਾਉਣ ਨਹੀਂ ਉਹ ਦਿੱਤਾ ਕਿਵੇਂ ਘਰ ਦਾ ਜਵਾਈ ਮਾੜਾ ਲੱਭ ਦੂ ਥੈਂਕ ਯੂ ਤੇ ਕੀ ਸੁਣਾਓਗੇ ਤੁਸੀਂ ਅੱਜ ਸਾਨੂੰ ਮਿਰਜ਼ਾ ਠੀਕ ਹੈ ਜੀ ਤੁਹਾਡਾ ਨਾਮ ਕੀ ਆ ਰਵਿੰਦਰ ਕੌਰ ਰਾਵ ਠੀਕ ਹੈ ਜੀ ਅੱਜ ਸਾਨੂੰ ਰਵਿੰਦਰ ਕੌਰ ਮਿਰਜ਼ਾ ਸੁਣਾਉਣਗੇ ਹੋ ਜੱਟ ਚੜਦੇ ਮਿਰਜ਼ੇ ਖਾਣ ਨੂੰ ਵੱਡੀ ਭਾਬੀ ਲੈਂਦੀ ਥੰਮਾ ਵੇ ਮੈਂ ਕਦੇ ਨਾ ਦਿਓਰ ਵੰਗਾਰਿਆ ਜ
ਜੱਟਾ ਕਦੇ ਨਾ ਆਇਆ ਕੰਮ ਲੈ ਜੇ ਚੱਲੇ ਭੁੱਖਾ ਰਿਜਕ ਦਾ ਤੈਨੂੰ ਬੂਰੀਆਂ ਦੇਵਾਂ ਬੰਨ ਲੈ ਜੇ ਚੱਲੇ ਭੁੱਖਾ ਦੁੱਧ ਦਾ ਤੈਨੂੰ ਕੋਟੀਆਂ ਦੇਵਾਂ ਪੰਨ ਲੈ ਜੇ ਚੱਲੇ ਵਿਆਹ ਕਰਵਾਉਣ ਨੂੰ ਮੇਰੇ ਪੇਕੀ ਲੈ ਚੱਲ ਜਾਨ ਤੈਨੂੰ ਆਪ ਤੋਂ ਛੋਟੀ ਵਿਆਹ ਦਿਆਂ ਜੱਟਾ ਰੂਪ ਜੱਟੀ ਦਾ ਧੰਨ ਵੇ ਉਹ ਸਾਹਿਬਾਂ ਕਿਹੜੀ ਪਦਮਨੀ ਉਹ ਵੀ ਰੰਨਾ ਵਰਗੀ ਰੰਨ ਜੱਟਾ ਆਖੇ ਲੱਗ ਮਨ ਮੇਰੀਆਂ ਬੱਕੀ ਮੋੜ ਤਵੇਲੇ ਬੰਨ ਭਾਬੀ ਕੱਢ ਕਲੇਜਾ ਲੈ ਗਈ ਨੀ ਉਹ ਖਾਣ ਖਿਵੇ ਦੀ ਧੀ ਉਹਦੀਆਂ ਗਜ ਗਜ ਲੰਮੀਆਂ ਮੀਡੀਆਂ ਨੀ ਉਹ ਗੋਰੇ ਰੰਗ ਦੀ ਸੀ ਜੇ ਉਹ ਮਾਰੇ ਪਰਛੀ ਖਿੱਚ ਕੇ ਜੱਟ ਕਦੇ ਨਾ ਕਰਦਾ ਸੀ ਨਿਜ ਦੇਵੇ ਪਿਆਲਾ ਜ਼ਹਿਰ ਦਾ ਤੇ ਮੈਂ ਮਿਰਜਾ ਜਾਵਾਂ ਪੀ ਭਾਬੀ ਆਪਣੀ ਮੌਤੇ ਮੈਂ ਮਰਾਂ ਤੈਨੂੰ ਨਾਲ ਅਸਾਂ ਦੇ ਕੀ ਤੈਨੂੰ ਨਾਲ ਅਸਾਂ ਦੇ ਕੀ ਤੈਨੂੰ ਨਾਲ ਅਸਾਂ ਦੇ ਕੀ ਵੈਰੀ ਗੁੱਡ ਵੈਰੀ ਗੁੱਡ ਤੁਸੀਂ ਇਕੱਲੇ ਹੋ ਤੁਹਾਡੇ ਭੈਣ ਭਰਾ ਕੌਣ ਆ ਹੈਗੇ ਭੈਣ ਭਰਾ ਉਹ ਵੀ ਐਂ ਗਾ ਲੈਂਦੇ ਆ ਠੀਕ ਆ ਅਤੇ ਤੁਹਾਨੂੰ ਇਹ ਕਿਹਨੇ ਸਿਖਾਇਆ ਪਾਪਾ ਨੇ ਪਾਪਾ ਨੇ ਸਿਖਾਇਆ ਵੈਰੀ ਗੁੱਡ ਨਾਮ ਕੀ ਹੈ ਜੀ ਕਿਰਪਾਲ ਸਿੰਘ ਜੀ ਕਿੱਥੋਂ ਬਿਲੋਂਗ ਕਰਦੇ ਹੋ ਪੰਜ ਗ੍ਰਾਂ ਤੋਂ ਠੀਕ ਹੈ ਜੀ ਹੁਣ ਤੁਸੀਂ ਸਾਨੂੰ ਕਿਹੜਾ ਗਾਣਾ ਸੁਣਾਓਗੇ ਤੇਰੇ ਉੱਤੇ ਮਰਦਾ ਆ ਮੈਂ ਬੈਠੀ ਹੈ ਠੀਕ ਹੈ ਜੀ ਹੁਣ ਸਾਨੂੰ ਗੁਰਪਾਲ ਸਿੰਘ ਗਾਣਾ ਸੁਣਾਉਣਗੇ ਸਾਰੇ ਧਿਆਨ ਨਾਲ ਸੁਣਿਓ ਤੇਰੇ ਉੱਤੇ ਮਾਰਦਾ ਆ ਮੈਂ ਮਿੱਠੀਏ ਪੱਟ ਤਾਂ ਜੱਟਾਂ ਦਾ ਪੁੱਤ ਤੈਂ ਮਿੱਠੀਏ ਤੇਰੇ ਖੁੱਲ ਗਏ ਅਲੇਖ ਪਿੱਛੇ ਆਉਂਦਾ ਜੱਟ ਵੇਖ ਪਿੱਛੇ ਬੱਬਰ ਹੀ ਰੋਜ਼ ਸੱਜਦਾ ਤੇਰੇ ਖੁੱਲ ਗਏ ਅਲੇਖ ਪਿੱਛੇ ਆਉਂਦਾ ਜੱਟ ਵੇਖ ਤੇਰੇ ਕਰਕੇ ਹੀ ਚੋਬਰ ਹੀ ਰੋਜ਼ ਸੱਜਦਾ ਤੇਰੀ ਮੋਟੀ ਮੋਟੀ ਅੱਖੀ ਉੱਤ ਪਤਲਾ ਜਲੱਕ ਮੇਰੀ ਜਾਨ ਕੱਢਦਾ ਉਹ ਤੇਰੀ ਮੋਟੀ ਮੋਟੀ ਅੱਖੀ ਉੱਤ ਪਤਲਾ ਜਲੱਕ ਮੇਰੀ ਜਾਨ ਕੱਢਦਾ ਧੰਨਵਾਦ ਜੀ ਸੁਣੀ ਲਿਆ ਕੁੜੀਆਂ ਵੀ ਕਿਸੇ ਤੋਂ ਘੱਟ ਨਹੀਂ ਗੀਆਂ ਕੁੜੀਆਂ ਸੁਣਾਉਣਗੀਆਂ ਗਾਣਾ ਜਿਹੜਾ ਖਾਵੇ ਭੁੱਕੀ ਉਹਦੀ ਪਲ ਪਲ ਜ਼ਿੰਦਗੀ ਮੁੱਕੀ ਉਹਦੀ ਪਲ ਪਲ ਜ਼ਿੰਦਗੀ ਮੁੱਕੀ ਜਿਹੜਾ ਪੀਵੇ ਸ਼ਰਾਬ ਦੂਜੇ ਘਰਦਿਆਂ ਦਾ ਕਰੇ ਕੰਮ ਖਰਾਬ ਬੱਚਿਆਂ ਨੂੰ ਦੇਵੇ ਨਾ ਪੜਨ ਗਾਲਾਂ ਨਾਲ ਪਤਨੀ ਨੂੰ ਦੇਵੇ ਨਾ ਖੜਨ ਸੁਣਿਆ ਨਸ਼ਿਆਂ ਦਾ ਸੁਣਿਆ ਤੁਸੀਂ ਨਸ਼ਾ ਕਿੰਨਾ ਖਰਾਬ ਕਰਦਾ ਬੰਦੇ ਨੂੰ ਜਿਹੜਾ ਖਾਵੇ ਅਫੀਮ ਉਹਦੀ ਜ਼ਿੰਦਗੀ ਕਾਲੀ ਰੰਗੀਨ ਜਿਹੜਾ ਜਿਹੜਾ ਬੀੜੇ ਨੂੰ ਲਾਵੇ ਹੱਥ ਉਹਨੂੰ ਕਹਿੰਦੇ ਨੇ ਗੋਲੀਆਂ ਦਾ ਰੱਥ ਗੋਲੀਆਂ ਦਾ ਰੱਥ ਜਿਹੜਾ ਖਾਵੇ ਚਿੱਟਾ ਉਹਨੂੰ ਬਾਅਦ 'ਚ ਪਤਾ ਲੱਗਦਾ ਸਿੱਟਾ ਜਿਹਦੇ ਦੰਦ ਨੇ ਕਾਲੇ ਉਹ ਨਸ਼ੇ ਕਰਦਾ ਏ ਬਾਲੇ ਪਤਾ ਲੱਗਿਆ ਨਸ਼ਿਆਂ ਦੇ ਨੁਕਸਾਨ ਕੀ ਆ ਅੱਛਾ ਗਾਣਾ ਗਾਓਗੇ ਚਲੋ ਬਈ ਗਾਣਾ ਸੁਣਾਉਣਗੇ ਆਪਾਂ ਨੂੰ ਸੁਣਾਓਗੇ ਪੰਜਾਬੀ ਗਾਣਾ ਚਲੋ ਜੀ ਉਹ ਹੀ ਸੁਣਾਉਣਾ ਜੀ ਹਾਸੇ ਵਾਲਾ ਹੀ ਹੈ ਹਾਸੇ ਵਾਲਾ ਹੀ ਹੈ ਜੀ ਚਲੋ ਜੀ ਸੁਣਾਓ ਖੋਤੀ ਕਿੱਥੇ ਆ ਜਿਹੜੀ ਕਿਸ਼ਤਾਂ ਤੇ ਲਈ ਸੀ ਕਰਦੀ ਲੱਭਦੀ ਨਹੀਂ ਬੜੀ ਟੈਨਸ਼ਨ ਪਈ ਸੀ HDFC ਬੈਂਕ ਤੋਂ ਮੈਂ ਲੋਨ ਅਪਲਾਈ ਕੀਤਾ ਪੱਠੇ ਉੱਤੇ ਪੱਕੀ ਲਵਾ ਦੂੰ ਕਹਿੰਦਾ ਸੀ ਮੈਨੂੰ ਜੀਤਾ ਚੋਰੀ ਹੁੰਦੀ ਨਾ ਸਾਡੀ ਇੱਥੇ ਹੀ ਡੁਬਈ ਸੀ ਉਹ ਖੋਤੀ ਕਿੱਥੇ ਆ ਜਿਹੜੀ ਕਿਸ਼ਤਾਂ ਤੇ ਲਈ ਸੀ ਬਹੁਤ ਕਮਾਇਆ ਬਾਪੂ ਨੇ ਮੈਨੂੰ ਸ਼ੌਂਕੀ ਵੀ ਬਣਾਇਆ ਬਾਪੂ ਨੇ ਆਪ 8 ਵੀ ਨਾ ਕੀਤੀਆਂ ਸੀ ਪੂਰੀਆਂ ਮੈਨੂੰ ਕਾਲਜ 'ਚ ਲਾਇਆ ਬਾਪੂ ਨੇ ਕਾਲਜ 'ਚ ਲਾਇਆ ਬਾਪੂ ਨੇ ਸਾਰੀ ਜ਼ਿੰਦਗੀ ਹੀ ਫੋੜੇ ਉਹਨੇ ਹੱਕਿਆ ਨਹੀਂ ਉਹ ਥੱਕਿਆ ਉਹ ਮਾਰ ਮਾਰ ਕੇ ਜੱਟ ਉਡੀਆਂ 'ਚ ਘੁੰਮਦਾ ਫਿਰੇ ਇੱਕ ਬਾਪੂ ਵਾਲੇ ਫੋੜ ਕਰਕੇ ਲਵਜੀਤ ਕੌਰ ਲਵਜੀਤ ਕੌਰ ਅਰਸ਼ਦੀਪ ਕੌਰ ਅਰਸ਼ਦੀਪ ਕੌਰ ਮਨਵੀਰ ਕੌਰ ਪ੍ਰਵੀਨ ਰਾਜਵੀਰ ਕੌਰ ਰਾਜਵੀਰ ਦੀਕਸ਼ਾ ਦੀਕਸ਼ਾ ਆ ਸਾਡੇ ਨਾਲ ਹੁਣ ਗਿੱਧਾ ਪੇਸ਼ ਕਰਨਗੇ ਆਪਾਂ ਨੂੰ ਤਾਂ ਹੋ ਜਾ ਸ਼ੁਰੂ ਫਿਰ ਚਿੱਟੇ ਚੰਨੇ ਦੀ ਨੀਲ ਚਾਨਣੀ ਸ਼ਾਵਾ ਚਿੱਟੇ ਚੰਨੇ ਦੀ ਨੀਲ ਚਾਨਣੀ ਅੱਜ ਤਾਰਿਆਂ ਨੇ ਰੌਣਕ ਲਾਈ ਕੁੜੀਓ ਨੀਲ ਚਾਨਣੀ ਸ਼ਾਵਾ ਚਿੱਟੇ ਚੰਨੇ ਦੀ ਨੀਲ ਚਾਨਣੀ ਸ਼ਾਵਾ ਚਿੱਟੇ ਚੰਨੇ ਦੀ ਨੀਲ ਚਾਨਣੀ ਚੰਨੇ ਦੀ ਹਾਂ ਉਸ ਤੋਂ ਬਾਅਦ ਦੂਜੀ ਰਾਇਆ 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 ਵੇੜੇ ਬਾਬੁਲ ਦੇ ਦਿਨ ਵੜ ਭਾਗੀ ਆਇਆ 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 ਵੇੜੇ
ਦਿਨੇ ਆਇਆ ਸ਼ਗਨਾ ਦਾ ਤਿਆ ਕੇ ਰੱਬ ਨੂੰ ਗਿੱਧੇ ਦੇ ਵਿੱਚ ਵੜੀਏ ਦਿਨੇ ਆਇਆ ਸ਼ਗਨਾ ਦਾ ਤਿਆ ਕੇ ਰੱਬ ਨੂੰ ਗਿੱਧੇ ਦੇ ਵਿੱਚ ਵੜੀਏ ਦਿਨੇ ਆਇਆ ਸ਼ਗਨਾ ਦਾ ਇੱਕ ਨੇ ਤਾਂ ਕੜਾ ਚਿੱਕ ਸਿਰ ਢਾਕ ਤੇ ਟਿਕਾ ਲਿਆ ਦੂਜੀ ਨੇ ਵੀ ਇੱਕ ਕੜਾ ਸਿਰ ਤੇ ਟਿਕਾ ਲਿਆ ਕੁੜੀਆਂ 'ਚ ਚੱਲੀ ਗੱਲ ਸਾਰਿਆਂ 'ਚ ਚੱਲੀ ਮੇਰੀ ਚੜ੍ਹਦੀ ਜਵਾਨੀ ਅਤੇ ਬਿੱਲੀ ਅੱਖੜੀ ਕੜਾ ਦੰਦਾ ਨਾਲ ਦੰਦਾ ਨਾਲ ਦੇਵਾਂ ਚੱਕਣੀ ਕੜਾ ਦੰਦਾ ਨਾਲ ਦੰਦਾ ਨਾਲ ਦੇਵਾਂ ਚੱਕਣੀ ਕੜਾ ਦੰਦਾ ਨਾਲ ਦੰਦਾ ਨਾਲ ਦੇਵਾਂ ਚੱਕਣੀ ਗੋਰੀ ਗੋਰੀ ਵੀਣੀ ਵਿੱਚ ਚੂੜੀਆਂ ਨੇ ਕੱਚਦੀਆਂ ਗੋਰੀ ਗੋਰੀ ਵੀਣੀ ਵਿੱਚ ਚੂੜੀਆਂ ਨੇ ਕੱਚਦੀਆਂ ਬਣ ਮਿਲਣਾ ਤੀਆਂ ਬਾਬਲ ਵਿਹੜੇ ਨੱਚਦੀਆਂ ਬਣ ਮਿਲਣਾ ਤੀਆਂ ਬਾਬਲ ਵਿਹੜੇ ਨੱਚਦੀਆਂ ਬਣ ਮਿਲਣਾ ਤੀਆਂ ਬਾਬਲ ਵਿਹੜੇ ਨੱਚਦੀਆਂ ਉੱਚੀਆਂ ਲੰਮੀਆਂ ਸਰੋ ਵਰਗੀਆਂ ਮਾਲਵੇ ਦੀਆਂ ਹਸੀਨਾਂ ਬੋਲੀ ਪਾ ਕੇ ਅੱਡੀ ਮਾਰਦੀਆਂ ਗਿੱਠ ਗਿੱਠ ਲਿਫਣ ਜ਼ਮੀਨਾਂ ਦਾ ਮਲਵੈਣਾ ਦਾ ਖੜਕੇ ਵੇਖ ਸ਼ਕੀਨਾ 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 ਦਾ ਸੱਚੋ ਸੱਚੀ ਦੱਸੀ ਬਾਬਲਾ ਧੀਆਂ ਤੋਰ ਕੇ ਕਿੰਨਾ ਕੁ ਤਨ ਜੋੜਿਆ ਸੱਚੋ ਸੱਚੀ ਦੱਸੀ ਬਾਬਲਾ ਧੀਆਂ ਤੋਰ ਕੇ ਕਿੰਨਾ ਕੁ ਤਨ ਜੋੜਿਆ ਸੱਚੋ ਸੱਚੀ ਦੱਸੀ ਬਾਬਲਾ ਚਾਰੇ ਖੁੰਜੇ ਹਿਲੇ ਬਾਪਣੇ ਦੀ ਤੋਰੀ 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 ਗਿੱਧਾ ਫਿਰ ਦੇਖਿਆ ਇੰਜੋਏ ਕੀਤਾ ਬੁਆਇਸ ਗਿੱਧਾ ਇੰਜੋਏ ਕੀਤਾ ਹੂ ਨਹੀਂ ਭੰਗੜੇ ਨਾਲੋਂ ਤਾਂ ਬੈਟਰ ਸੀ ਕੀ ਗਰਲਸ ਬੋਲੋ ਭੰਗੜੇ ਨਾਲ ਬੈਟਰ ਸੀ ਨਾ ਹੂ ਬੋਲੋ ਹਾਂਜੀ ਬੁਆਇਸ ਹਾਂਜੀ ਗਾਣਾ ਸੋਚਿਆ ਹਾਂਜੀ ਤਾਂ ਨੇਮ ਕੀ ਹੈ ਸ਼ੋਭਦੀਪ ਸ਼ੋਭਦੀਪ ਸ਼ੋਭ ਸ਼ੋਭਦੀਪ ਤੁਸੀਂ ਸਾਨੂੰ ਕੀ ਸੁਣਾ ਰਹੇ ਹੋ ਬੋਲੀ ਸੁਣਾਉਣੀ ਬਾਰੀ ਬਰਸੀ ਖੱਟਣ ਗਿਆ ਸੀ ਖੱਟ ਕੇ ਲਿਆਂਦਾ ਖੋਆ ਮੈਨੂੰ ਵਿਆਹ ਦੋ ਮਾਤਾ ਜੀ ਮੈਂ ਡੈਡੀ ਜਿੱਡਾ ਹੋਇਆ ਹਾਂਜੀ ਹੋਰ ਕੋਈ ਬੁਆਇਸ ਕਮ ਅਰਸ਼ਦੀਪ ਪਾਪਾ ਨੂੰ ਹੁਣ ਗਾਣਾ ਸੁਣਾਉਣਗੇ ਚਲੋ ਬਈ ਹੱਲਾ ਸ਼ੇਰੀ ਦੋ ਨੌਜਵਾਨ ਦੋ ਦੋ ਫੋਨ ਚਾਰ ਚਾਰ ਸਿਮ ਨੇ ਹਰ ਇੱਕ ਬੰਦਾ ਬਿਜ਼ੀ ਫੇਸਬੁੱਕ ਤੇ ਪਾਰਲਰਾਂ ਵਿੱਚ ਦੇਖੋ ਲਾਈਨਾਂ ਲੱਗੀਆਂ ਹਰ ਕੋਈ ਧਿਆਨ ਦਿੰਦਾ ਇਸ ਲੁੱਕ ਤੇ ਖੰਟ ਮਾਨਪੁਰ ਵਿੱਚ ਰੌਲਾ ਪੈ ਗਿਆ ਪੁੱਤਰੀ ਜਵਾਨੀ ਨਾ ਘਰਾਂ 'ਚ ਵੜਦੀ ਉੱਪਰ ਕਿਤਾਬ ਥੱਲੇ ਟੈਬ ਧਰਦੀ ਮਾਪੇ ਕਹਿੰਦੇ ਕੁੜੀ ਸਾਡੀ ਬਾਲਾ ਪੜਦੀ ਆਨਲਾਈਨ ਚੈਟ ਕਰਦੀ ਸੌਣ ਦੇ ਮਹੀਨੇ ਵਿੱਚ ਜ਼ੱਪ ਫੜਦੀ ਥੈਂਕ ਯੂ ਮੇਰੇ ਹੁਸਨ ਦੀਏ ਸਰਕਾਰੇ ਤੀਆਂ ਦੇ ਬਰਗਰ ਅਰਗਾ ਨੀ ਤੇਰਾ ਪਹਿਲਾਂ ਹੀ ਮੂੰਹ ਮਟਿਆਰੇ ਇੱਕ ਗੱਲ ਹੀ ਆਈ ਸਾਰੀ ਬਾਂਦਰਾਂ ਤੋਂ ਬਣੇ ਆ ਨਾ ਤੇਰੀ ਨਾ ਮੇਰੀ ਦੁਨੀਆ ਦੁਨੀਆ ਇੱਕ ਝਮੇਲਾ
ਦੁੱਧ ਮਲਾਈਆਂ ਖਾ ਕੇ ਬਾਬੇ ਖਾਲੀ ਪਿਆ ਤਬੇਲਾ, ਪਹਿਲਾਂ ਤਾਂ ਪਰਹੇਜ਼ ਨਹੀਂ ਕੀਤਾ ਹੁਣ ਮੰਗਦੇ ਗਜਰੇਲਾ, ਮਿੱਠਾ ਖਾਖਾ ਸ਼ੂਗਰ ਹੋ ਗਈ ਖਾਣਾ ਪਿਆ ਕਰੇਲਾ, ਸੌ ਬਾਂਦਰ ਜੇ ਲੜਾਉਣੇ ਹੁਣ ਇੱਕ ਵਿਖਾ ਦਿਓ ਕੇਲਾ, ਮੌਜਾਂ ਲੁੱਟ ਮਿੱਤਰਾ ਚਲੋ ਚਲੀਦਾ ਮੇਲਾ। ਹਾਂਜੀ, ਇੱਕ ਆਪਾਂ ਨੂੰ ਇਹਨਾਂ ਨੇ ਪਹਿਲਾਂ ਵੀ ਸੁਣਾਇਆ ਸੀ ਸ਼ੇਰ, ਫੇਰ ਇਹ ਯਾਦ ਕਰਕੇ ਆਏ ਨੇ ਕੋਈ ਸ਼ੇਰ ਸ਼ੇਰ ਸੁਣੋ ਜੀ। ਵਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਕੋਸ, ਤੁਹਾਡੇ ਮੂੰਹ ਵਰਗਾ ਸਾਡੀ ਮੱਝ ਦਾ ਫੋਸ। ਤੁਰਨ ਦਾ ਹੌਸਲਾ ਰੱਖ, ਦਿਸ਼ਾਵਾਂ ਬਹੁਤ ਨੇ ਫਿਕਰ, ਤੁਰਨ ਦਾ ਹੌਸਲਾ ਰੱਖ, ਦਿਸ਼ਾਵਾਂ ਬਹੁਤ ਨੇ, ਫਿਕਰ ਨਾ ਕਰ ਰਾਹ ਦੇ ਕੰਢਿਆਂ ਦੀ, ਤੇਰੇ ਨਾਲ ਦਵਾਵਾਂ ਬਹੁਤ ਨੇ, ਤੇਰੇ ਨਾਲ ਦਵਾਵਾਂ ਬਹੁਤ। ਉਹ ਦਿਲ ਤੋੜਨ ਵਾਲੀਏ ਤੈਨੂੰ ਜੇਲ੍ਹ ਹੋ ਜਾਵੇ, ਨੀ ਤੂੰ ਆਉਣ ਵਾਲੇ ਪੇਪਰਾਂ 'ਚ ਫੇਲ ਹੋ ਜਾਵੇ, ਨਵਾਂ ਜੋ ਸਵਾਇਆ ਤੇਰਾ ਸੂਟ ਸੜ ਜੇ, ਤੇਰਾ ਬਾਪੂ ਤੇਰੀ ਬੇਬੇ ਨਾਲ ਲੜ ਪਏ, ਕਰਦੀ ਵਪਾਰ ਤੇਰਾ ਕੰਮ ਖੜ ਜੇ, ਤੇਰਾ ਸਾਰਾ ਵੀ ਆਫਿਸ ਹੁਣ ਸੇਲ ਹੋ ਜਾਵੇ, ਦਿਲ ਤੋੜਨ ਵਾਲੀਏ ਤੈਨੂੰ ਜੇਲ੍ਹ ਹੋ ਜਾਵੇ, ਨੀ ਤੂੰ ਆਉਣ ਵਾਲੇ ਪੇਪਰਾਂ 'ਚ ਫੇਲ ਹੋ ਜਾਵੇ। ਮਾਹੀ ਤਾਂ ਮੇਰਾ ਭੰਗੀ ਪੋਸਤੀ ਪੋਸਤ ਖਾਣੇ ਕਰਦਾ, ਇੱਕ ਦਿਨ ਆ ਗਈ ਪੁਲਿਸ ਫੜਨ ਨੂੰ, ਪੇਟੀ ਹੇਠਾਂ ਵੜਦਾ, ਮੈਂ ਕਿਹਾ ਮੁਨਸੀ ਜੀ ਇਹ ਤਾਂ ਚੂਹੇ ਫੜਦਾ। ਵਾਹ ਜੀ ਵਾਹ। ਹਾਂਜੀ ਤਾਂ ਪਲੀਜ਼ ਸਾਰੇ ਜਾਣੇ ਨੱਚਾ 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 ਨੀ ਮੈਂ ਅੱਗ ਵਾਂਗੂ ਮੱਚਾ, ਮੇਰੀ ਨੱਚਦੀ ਨੀ ਚਾਂਜਰ ਛਣ ਕੇ ਨੀ, ਨੀ ਮੈਂ ਨੱਚਣਾ ਪਟੋਲਾ ਬਣ ਕੇ ਨੀ, ਨੀ ਮੈਂ ਨੱਚਣਾ ਪਟੋਲਾ ਬਣ ਕੇ ਨੀ, ਨੀ ਮੈਂ ਨੱਚਣਾ ਪਟੋਲਾ ਬਣ ਕੇ ਨੀ। ਵੈਰੀ ਗੁੱਡ ਵੈਰੀ ਗੁੱਡ। ਹਾਂਜੀ ਹੁਕ ਕਰ ਦਈਏ ਹੱਲ, ਦੱਸ ਕਿਹੜਾ ਮਸਲਾ, ਨਿੱਕੀ ਅਜੇ ਗੱਲ ਚੱਕਣਾ ਨੀ ਅਸਲਾ, ਪਹਿਲ ਨਾ ਕਰਾਂ ਮੈਂ ਨਾ ਹੀ ਰਾਜ਼ੀ ਲੜਕੇ, ਕਰਦਾ ਸਕੈਣ ਨੀ ਨਬਜ਼ ਫੜ ਕੇ, ਅੱਖ ਜੇ ਕੀ ਰੱਖੂ ਮੇਰੀ ਜਾਨ ਦੇ ਉੱਤੇ, ਅੱਖ ਦੇ ਇਸ਼ਾਰੇ ਨਾਲ ਮੋੜ ਦੇਣੇ ਆ, ਦੁੱਖ ਤਾਂ ਸੁਣਾ ਨੀ ਸਾਰੇ ਤੋੜ ਦੇਣੇ ਆ, ਤੋੜ ਦੇਣੇ ਆ ਨੀ ਸਾਰੇ ਤੋੜ ਦੇਣੇ ਆ, ਦੁੱਖ ਤਾਂ ਸੁਣਾ ਨੀ ਸਾਰੇ ਤੋੜ ਦੇਣੇ ਆ, ਤੋੜ ਦੇਣੇ ਆ, ਤੋੜ ਦੇਣੇ ਆ। ਪਚੀਵਰ ਪੁਆਇੰਟ ਪ੍ਰੈਜ਼ੈਂਟ ਰੌਣਕ ਕੈਂਪਸ, ਤੁਸੀਂ ਸਾਡੇ ਸਾਰਿਆਂ ਦਾ ਐਕਸਪੀਰੀਅੰਸ ਕਿੱਦਾਂ ਰਿਹਾ, ਕੋਈ ਦੱਸ ਸਕਦਾ? ਵਧੀਆ ਇੰਜੋਏ ਕੀਤਾ ਤੁਸੀਂ ਸਭ ਨੇ? ਅਚੀਵਰ ਪੁਆਇੰਟ ਪ੍ਰੈਜ਼ੈਂਟ ਕੈਂਪਸ ਦੀ ਰੌਣਕ ਕੈਂਪਸ ਦੀ, ਓਕੇ ਐਵਰੀਵਨ ਵਿਲ ਸਪੀਕ, ਤੁਸੀਂ ਸਾਰੇ ਟੀਵੀ ਤੇ ਆਉਂਗੇ, ਤੁਸੀਂ ਦੇਖਿਓ ਆਪਣੇ ਆਪ ਨੂੰ। ਹਾਂਜੀ ਅਚੀਵਰ ਪੁਆਇੰਟ ਰੌਣਕ ਕੈਂਪਸ, ਅਚੀਵਰ ਪੁਆਇੰਟ ਪ੍ਰੈਜ਼ੈਂਟ ਰੌਣਕ ਕੈਂਪਸ। Wonderful.
ਐਕਸਪੀਰੀਅੰਸ ਬਹੁਤ ਵਧੀਆ ਰਿਹਾ। ਅਸੀਂ ਅੱਜ ਗੁਰੂ ਨਾਨਕ ਦੇਵ ਮਿਸ਼ਨ ਸੀਨੀਅਰ ਸੈਕੰਡਰੀ ਸਕੂਲ 'ਚ ਪਹੁੰਚੇ ਸੀਗੇ ਅਤੇ ਅਸੀਂ ਗੱਲ ਕਰ ਰਹੇ ਅਚੀਵਰ ਪੁਆਇੰਟ ਪ੍ਰੈਜ਼ੈਂਟ ਰੌਣਕ। ਸਾਡਾ ਇਹ ਸੈਂਟਰ ਕੋਟਕਪੂਰਾ ਪੰਜਗ੍ਰਾਈ ਅਤੇ ਫਰੀਦਕੋਟ ਵਿਖੇ ਤੁਹਾਨੂੰ ਦਿਲ ਮਿਕਸ ਮਿਲ ਸਕਦਾ। ਸੋ ਇਹ ਸਾਡਾ ਇੱਥੇ ਬੱਚਿਆਂ ਨਾਲ ਇੰਟਰੋਡਕਸ਼ਨ ਹੋਇਆ, ਉਹਨਾਂ ਨਾਲ ਮੌਜ ਮਸਤੀ ਹੋਈ, ਤਾਂ ਓਵਰਆਲ ਸਾਡਾ ਐਕਸਪੀਰੀਅੰਸ ਬਹੁਤ ਵਧੀਆ ਰਿਹਾ। ਸੋ ਥੈਂਕ ਯੂ। ਸਕੂਲ ਦਾ ਨਾਮ ਗੁਰੂ ਨਾਨਕ ਦੇਵ ਮਿਸ਼ਨ ਸੀਨੀਅਰ ਸੈਕੰਡਰੀ ਸਕੂਲ ਹੈ। ਇਹ ਪੰਜਗ੍ਰਾਈ ਕਲਾਂ ਵਿੱਚ ਸਥਿਤ ਹੈ। ਇਸ ਦੀ ਸਥਾਪਨਾ 1980 ਈਸਵੀ ਵਿੱਚ ਸਰਦਾਰ ਹਾਕਮ ਸਿੰਘ ਬਰਾੜ ਦੀ ਮਿਹਨਤ ਸਦਕਾ ਹੋਈ। ਤੁਸੀਂ ਦੇਖ ਸਕਦੇ ਹੋ ਹੁਣ ਉਹਨਾਂ ਦੀ ਦੇਖ ਰੇਖ ਵਿੱਚ ਇਹ ਸਕੂਲ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰ ਰਿਹਾ ਹੈ। ਮੇਰੇ ਸਕੂਲ ਦੇ ਪ੍ਰਿੰਸੀਪਲ ਸਰ ਅਤੇ ਸਾਰਾ ਸਟਾਫ ਬਹੁਤ ਹੀ ਵਧੀਆ ਹੈ। ਉਹ ਬੱਚਿਆਂ ਨੂੰ ਪਿਆਰ ਨਾਲ ਪੜ੍ਹਾਉਂਦੇ ਹਨ ਅਤੇ ਜੇਕਰ ਬੱਚੇ ਨੂੰ ਕੋਈ ਵੀ ਮੁਸ਼ਕਲ ਆਉਂਦੀ ਹੈ ਤਾਂ ਉਸ ਦੀ ਸਹਾਇਤਾ ਉਸਨੂੰ ਹੱਲ ਕਰਨ ਵਿੱਚ ਕਰਦੇ ਹਨ। ਇਸ ਲਈ ਅਸੀਂ ਚਾਹੁੰਦੇ ਹਾਂ ਕਿ ਮੇਰਾ ਸਕੂਲ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ। ਐਜੂਕੇਸ਼ਨ ਇਜ਼ ਦ ਮੋਸਟ ਇੰਪੋਰਟੈਂਟ ਥਿੰਗ ਮੈਨ ਨੀਡ ਟੂਡੇ ਐਂਡ ਦ ਬੇਸਿਕ ਥਿੰਗ ਨੀਡ ਆਫ ਮੈਨ ਇਜ਼ ਮਨੀ ਐਂਡ ਇਟ ਇਜ਼ ਓਨਲੀ ਪੋਸੀਬਲ ਇਫ ਏ ਮੈਨ ਹੈਜ਼ ਕੁਆਲੀਫਿਕੇਸ਼ਨ। ਕੁਆਲੀਫਿਕੇਸ਼ਨ ਇਜ਼ ਪੋਸੀਬਲ ਓਨਲੀ ਦੈਨ ਇਫ ਏ ਪਰਸਨ ਇਜ਼ ਐਜੂਕੇਟਡ। ਐਜੂਕੇਟਡ ਪਰਸਨ ਕੈਨ ਅਰਨ ਮਨੀ ਐਂਡ ਹੈਵ ਆਲ ਦੀ comforts of his life. Government is taking basic steps to improve education. A great man has said that education is a weapon through which we can change the society. If we have to change the society, every person should be educated. Today I will tell how to be a good teacher. A good ਚੰਗੇ ਟੀਚਰ ਦੇ ਵਿੱਚ ਕੀ ਕੁਆਲਿਟੀਜ਼ ਹੋਣੀਆਂ ਚਾਹੀਦੀਆਂ? ਉਹਨੂੰ ਬੱਚਿਆਂ ਨੂੰ ਪੋਜ਼ਿਟਿਵ ਡੈਵੀਏਸ਼ਨ ਦੇਣੀ ਚਾਹੀਦੀ ਆ, ਉਹਨੂੰ ਇੱਕ ਚੰਗੀਆਂ ਇਗਜ਼ਾਮਪਲਸ ਦੇ ਨਾਲ ਦੱਸਣਾ ਚਾਹੀਦਾ, ਉਹਨਾਂ ਦੀ ਡੇਲੀ ਲਾਈਫ ਦੀਆਂ ਇਗਜ਼ਾਮਪਲਸ ਹੋਣ ਜਿਹਨਾਂ ਨਾਲ ਉਹਨਾਂ ਨੂੰ ਜ਼ਿਆਦਾ ਸਮਝ ਲੱਗ ਸਕੇ। ਲੈਕਚਰ ਦੇ ਬਾਅਦ ਵਿੱਚ ਉਹਨਾਂ ਨੂੰ ਦੱਸ ਪੁੱਛਣਾ ਚਾਹੀਦਾ ਕਿ ਉਹਨਾਂ ਨੂੰ ਸਾਰਾ ਲੈਕਚਰ ਸਮਝ ਲੱਗਿਆ। ਬੀ ਅ ਗੁੱਡ ਫਰੈਂਡ ਬਟ ਡੋਂਟ ਬੀ ਫਾਰ। ਉਹਨਾਂ ਨੂੰ ਹਰੇਕ ਕੁਆਲਿਟੀਜ਼ ਦੇਣੀਆਂ ਚਾਹੀਦੀਆਂ ਕਲਾਸ ਦੇ ਵਿੱਚ, ਜਿੱਦਾਂ ਕਿ ਉਹਨਾਂ ਨੂੰ ਐਕਟੀਵਿਟੀਜ਼ ਦੇ ਨਾਲ ਪੜ੍ਹਾਉਣਾ ਚਾਹੀਦਾ ਵਾ ਵੀ ਉਹ ਬੋਰ ਨਾ ਹੋ ਸਕਣ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਨਵਪ੍ਰੀਤ, ਮੈਂ ਇਸ ਸੰਸਥਾ ਦੇ ਵਿੱਚ ਪਿਛਲੇ 5-6 ਸਾਲ ਤੋਂ ਪੜ੍ਹਾ ਰਹੀ ਹਾਂ। ਇੰਗਲਿਸ਼ ਦੀ ਮੈਂ ਟੀਚਰ ਹਾਂ ਅਤੇ ਇਹ ਸੰਸਥਾ ਜਿਹੜੀ ਹੈਗੀ ਆ ਇਹਦੇ ਤੋਂ ਬਹੁਤ ਸਾਰੇ ਬੱਚੇ ਆ ਜਿਹੜੇ ਉਹ ਐਜੂਕੇਸ਼ਨ ਵੈੱਲ ਐਜੂਕੇਸ਼ਨ ਪ੍ਰਾਪਤ ਕਰਕੇ ਜਾ ਚੁੱਕੇ ਆ, ਕਰ ਵੀ ਰਹੇ ਆ ਅਤੇ ਜਾ ਵੀ ਚੁੱਕੇ ਆ ਅਤੇ ਬਾਹਰ ਵਿਦੇਸ਼ਾਂ ਦੇ ਵਿੱਚ ਜਾ ਕੇ ਵੈੱਲ ਸੈਟਲਡ ਵੀ ਹੈਗੇ ਆ। ਅਤੇ ਹੁਣ ਜਿਹੜੇ ਬੱਚੇ ਪ੍ਰੈਜੈਂਟਲੀ ਇੱਥੇ ਪੜ੍ਹ ਰਹੇ ਆ ਉਹ ਵੀ ਸਾਰਿਆਂ ਵੱਲ ਅਸੀਂ ਖਾਸ ਧਿਆਨ ਦਿੰਦੇ ਹਾਂ ਤਾਂ ਜੋ ਆਪਣੇ ਫਿਊਚਰ ਨੂੰ ਮੁੱਖ ਰੱਖ ਕੇ ਅੱਗੇ ਆਪਣਾ ਕੰਟੀਨਿਊ ਕੰਮ ਕਰ ਸਕਣ, ਕੋਈ ਲਾਈਫ ਆ ਜਿਹੜੀ ਚੰਗੀ ਸੈਟਲ ਕਰ ਸਕਣ। ਠੀਕ ਹੈ, ਇਸੇ ਤਰ੍ਹਾਂ ਹੀ ਇੱਥੇ ਹਰੇਕ ਸਟ੍ਰੀਮ ਦੇ ਬੱਚਿਆਂ ਵੱਲ ਖਾਸ ਧਿਆਨ ਦਿੱਤਾ ਜਾਂਦਾ, ਜਿਵੇਂ ਮੈਡੀਕਲ, ਨੋਨ ਮੈਡੀਕਲ, ਈਵਨ ਕਿ ਆਰਟਸ ਵਾਲਿਆਂ ਵੱਲ ਵੀ ਅਸੀਂ ਖਾਸ ਧਿਆਨ ਦਿੰਦੇ ਹਾਂ। ਕਮਰਸ ਆ, ਇੱਕ ਕਮਰਸ ਵਾਲਿਆਂ ਵਾਸਤੇ ਵੀ ਹਰੇਕ ਚੀਜ਼ ਦੀ ਅਸੀਂ ਸਹੂਲਤ ਪ੍ਰੋਵਾਈਡ ਕਰਵਾਈ ਹੋਈ ਹੈ ਬੱਚਿਆਂ ਨੂੰ। ਠੀਕ ਹੈ, ਹਰੇਕ ਚੀਜ਼ ਅਸੀਂ ਉਹਨਾਂ ਨੂੰ ਪ੍ਰੋਵਾਈਡ ਕਰਵਾਉਂਦੇ ਹਾਂ ਉਹਨਾਂ ਦੇ ਐਜੂਕੇਸ਼ਨ ਤੋਂ ਬਿਨਾਂ, ਜਿਹੜੀ ਉਹਨਾਂ ਦੀ ਲਾਈਫ ਨੂੰ ਅੱਗੇ ਵਧਾਉਣ ਵਾਸਤੇ ਕੁਛ ਕੁ ਚੀਜ਼ਾਂ ਦੀ ਇੰਪੋਰਟੈਂਸ ਹੁੰਦੀ ਆ, ਅਸੀਂ ਉਹਨਾਂ ਨੂੰ ਡੇਲੀ ਲਾਈਫ ਦੇ ਵਿੱਚ ਉਹ ਦੱਸਦੇ ਹਾਂ ਉਹਨਾਂ ਬਾਰੇ, ਉਹਨਾਂ ਚੀਜ਼ਾਂ ਬਾਰੇ ਅਸੀਂ ਉਹਨਾਂ ਨੂੰ ਜਾਣਕਾਰੀ ਦਿੰਦੇ ਰਹਿੰਦੇ ਹਾਂ, ਨੌਲੇਜ ਦਿੰਦੇ ਰਹਿੰਦੇ ਹਾਂ ਤਾਂ ਜੋ ਉਹ ਅੱਗੇ ਜਾ ਕੇ ਕਦੇ ਵੀ ਡੋਲਣ ਨਾ ਬੱਚੇ। ਠੀਕ ਹੈ, ਇਸੇ ਤਰ੍ਹਾਂ ਹੀ ਇਹ ਸੰਸਥਾ ਜਿਹੜੀ ਹੈਗੀ ਆ ਅਸੀਂ ਚਾਹੁੰਦੇ ਹਾਂ ਕਿ ਇਹ ਦਿਨ ਦੁੱਗਣੀ ਅਤੇ ਰਾਤ ਚੌਗਣੀ ਤਰੱਕੀ ਕਰੇ। ਥੈਂਕ ਯੂ।